सत श्री अकाल ते जी आयां नूं जी सारिਆਂ ਨੂੰ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ ਖਾਣਾ ਮਨਪਸੰਦ ਪੰਜਾਬੀ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਨਰਮ ਗੋਭੀ ਦੇ ਕੋਫਤੇ। ਕੋਫਤੇ ਤਾਂ ਤੁਸੀਂ ਬਹੁਤ ਖਾਏ ਹੋਣੇ ਨੇ, ਪਰ ਇਸ ਤਰੀਕੇ ਨਾਲ ਗੋਭੀ ਦੇ ਕੋਫਤੇ ਸ਼ਾਇਦ ਹੀ ਬਣਾਏ ਹੋਣ। ਜੇ ਤੁਸੀਂ ਬਣਾਉਂਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿਵੇਂ ਬਣਾਉਂਦੇ ਹੋ। ਤੇ ਇੱਥੇ ਮੈਂ ਗੋਭੀ ਦੇ ਕੋਫਤਿਆਂ ਦੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ। ਤੇ ਗੋਭੀ ਦੇ ਕੋਫਤੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਗੋਭੀ ਦੀ ਸਬਜ਼ੀ ਆਮ ਤੌਰ ਤੇ ਅਸੀਂ ਖਾ ਕੇ ਬੋਰ ਹੋ ਜਾਂਦੇ ਨੇ ਸਰਦੀਆਂ ਵਿੱਚ, ਤਾਂ ਇਸ ਤਰੀਕੇ ਨਾਲ ਇੱਕ ਵਾਰੀ ਕੋਫਤੇ ਜ਼ਰੂਰ ਬਣਾ ਕੇ ਦੇਖਣਾ, ਤੁਹਾਨੂੰ ਜ਼ਰੂਰ ਪਸੰਦ ਆਣਗੇ। ਤੇ ਇੱਥੇ ਜਿਹੜੇ ਇੰਗਰੀਡੀਐਂਟਸ ਲਿੱਤੇ ਨੇ ਉਹ ਵੇਖ ਲਵਾਂਗੇ। ਗੋਭੀ ਦਾ ਕੋਫਤਾ ਜਿਹੜਾ ਹੈ ਬਹੁਤ ਹੀ ਨਰਮ ਤੇ ਸੌਫਟ ਬਣਦਾ ਹੈ। ਤੇ ਇੱਥੇ ਮੈਂ ਇੱਕ ਫੁੱਲ ਗੋਭੀ ਦਾ ਲੈ ਕੇ ਚੰਗੀ ਤਰੀਕੇ ਨਾਲ ਸਾਫ਼ ਕਰਕੇ ਇਹਨੂੰ ਚੰਗੇ ਤਰੀਕੇ ਨਾਲ ਨਮਕ ਵਾਲੇ ਪਾਣੀ ਨਾਲ ਧੋ ਕੇ ਰੱਖ ਦਿੱਤਾ ਹੈ। ਤੇ ਇਹਨੂੰ ਸੁਖਾ ਲਿੱਤਾ ਸੀ, ਟੋਕਰੀ ਵਿੱਚ ਪਾ ਕੇ ਰੱਖ ਦਿੱਤਾ ਸੀ ਤਾਂ ਕਿ ਕੋਫਤੇ ਜਿਹੜੇ ਨੇ ਉਹ ਗਿੱਲੇ ਨਾ ਬਣਨ। ਤੇ ਇੱਥੇ ਅੱਧੀ ਕੌਲੀ ਜਿੰਨਾ ਬੇਸਨ ਲਿੱਤਾ ਹੈ ਮੈਂ। ਬੇਸਨ ਬਹੁਤ ਜ਼ਿਆਦਾ ਯੂਜ਼ ਨਹੀਂ ਹੋਏਗਾ, ਬਟ ਫਿਰ ਵੀ ਕੁਆਂਟਿਟੀ ਥੋੜੀ ਵੇਰੀ ਕਰ ਸਕਦੀ ਹੈ। ਤੇ ਇੱਥੇ ਲਿੱਤੇ ਨੇ ਖੜੇ ਮਸਾਲੇ, 2 ਤੇਜ਼ ਪੱਤੇ, ਦਾਲਚੀਨੀ ਦੇ 2-3 ਟੁਕੜੇ, ਛੋਟੀਆਂ ਇਲਾਚੀਆਂ ਤੇ ਜੀਰਾ, 2 ਲੌਂਗ ਤੇ 5-7 ਕਾਲੀ ਮਿਰਚਾਂ ਨੇ। ਤੇ ਜਿਹੜੇ ਵੀ ਖੜੇ ਮਸਾਲੇ ਤੁਹਾਡੇ ਕੋਲ ਹੋਣ ਤੁਸੀਂ ਲੈ ਸਕਦੇ ਹੋ। ਤੇ 1 ਵੱਡਾ ਚਮਚ ਜਿੰਨਾ ਅਦਰਕ ਤੇ ਲਸਣ ਦਾ ਪੇਸਟ, 1 ਕੌਲੀ ਇਹ 3 ਮੀਡੀਅਮ ਸਾਈਜ਼ ਦੇ ਪਿਆਜ਼ ਦਾ ਪੇਸਟ ਹੈ, 2 ਹਰੀਆਂ ਮਿਰਚਾਂ ਤੇ ਇੱਥੇ 3 ਵੱਡੇ ਸਾਈਜ਼ ਦੇ ਟਮਾਟਰ ਲੈ ਕੇ ਉਹਨਾਂ ਨੂੰ ਮਿਕਸੀ ਦੇ ਕੱਪ ਵਿੱਚ ਪਾ ਕੇ ਮੈਂ ਚੰਗੀ ਤਰੀਕੇ ਨਾਲ ਪੀਸ ਲਿੱਤਾ ਸੀ। ਤੇ ਮਟਰ ਲਿੱਤੇ ਨੇ ਗ੍ਰੇਵੀ ਵਿੱਚ ਐਡ ਕਰਨ ਵਾਸਤੇ ਤਾਂ ਕਿ ਗ੍ਰੇਵੀ ਚੰਗੀ ਲੱਗੇ, ਕਿਉਂਕਿ ਗੋਭੀ ਦੇ ਮਟਰ ਦਾ ਕੰਬੀਨੇਸ਼ਨ ਬਹੁਤ ਚੰਗਾ ਲੱਗਦਾ ਹੈ। ਹਰਾ ਧਨੀਆ ਲਿੱਤਾ ਹੈ ਖੂਬ ਸਾਰਾ। ਤੇ ਇੱਥੇ ਲਿੱਤਾ ਹੈ ਨਮਕ 1 ਛੋਟਾ ਚਮਚ, ਆਧਾ ਛੋਟਾ ਚਮਚ ਤਿੱਖੀਆਂ ਵਾਲੀਆਂ ਮਿਰਚਾਂ ਤੇ ਆਧਾ ਛੋਟਾ ਚਮਚ ਨਾਰਮਲ ਮਿਰਚ, 1 ਛੋਟਾ ਚਮਚ ਹਲਦੀ, 1 ਵੱਡਾ ਚਮਚ ਜਿਹੜਾ ਧਨੀਏ ਦਾ ਪਾਊਡਰ ਹੈ ਉਹ ਲਿੱਤਾ ਹੈ, ਜੀਰੇ ਦਾ ਪਾਊਡਰ ਆਧਾ ਛੋਟਾ ਚਮਚ। ਤੇ ਜੇ ਤੁਸੀਂ ਚਾਹੋ ਤੇ ਤੁਸੀਂ ਐਂਡ ਵਿੱਚ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ, ਬਟ ਮੈਨੂੰ ਇੱਥੇ ਕੋਈ ਜ਼ਰੂਰਤ ਨਹੀਂ ਲੱਗ ਰਹੀ ਕਿਉਂਕਿ ਮੈਂ ਖੜੇ ਮਸਾਲੇ ਲਿੱਤੇ ਨੇ। ਤੇ ਗੋਭੀ ਦੇ ਕੋਫਤੇ ਦਾ ਸਵਾਦ ਵੱਖਰਾ ਕਰਨ ਲਈ ਅਸੀਂ ਦਹੀਂ ਲਿੱਤਾ ਹੈ 3 ਵੱਡੇ ਚਮਚ। ਤੇ ਸਭ ਤੋਂ ਪਹਿਲਾਂ ਅਸੀਂ ਗੋਭੀ ਦੇ ਕੋਫਤੇ ਬਣਾਵਾਂਗੇ। ਕੋਫਤੇ ਬਣਾਉਣ ਲਈ ਮੈਂ ਸਭ ਤੋਂ ਬਰੀਕ ਵਾਲੇ ਪਾਸੇ ਤੋਂ ਗੋਭੀ ਨੂੰ ਕੱਦੂਕਸ ਕਰ ਰਹੀ ਹਾਂ, ਮੋਟੇ ਪਾਸੇ ਤੋਂ ਨਹੀਂ ਕਰਨਾ, ਨਹੀਂ ਤਾਂ ਗੋਭੀ ਦੇ ਕੋਫਤਿਆਂ ਵਿੱਚ ਜਦ ਗੋਭੀ ਮੂੰਹ ਵਿੱਚ ਆਏਗੀ ਤਾਂ ਚੰਗੀ ਨਹੀਂ ਲੱਗਦੀ। ਤੇ ਬਰੀਕ ਪਾਸਿਓਂ ਹੀ ਕਰਨਾ ਹੈ। ਤੇ ਇੱਥੇ ਮੈਂ ਗੋਭੀ ਜਿਹੜੀ ਹੈ ਉਹ ਪੂਰੀ ਕੀ ਪੂਰੀ ਕੱਦੂਕਸ ਕਰ ਲਿੱਤੀ ਹੈ। ਤੇ ਜੇ ਗੋਭੀ ਵਿੱਚ ਬਹੁਤ ਜ਼ਿਆਦਾ ਪਾਣੀ ਹੋਏ ਤਾਂ ਤੁਸੀਂ ਨਿਚੋੜ ਸਕਦੇ ਹੋ। ਤੇ ਇੱਥੇ ਮੈਂ ਐਡ ਕਰਾਂਗੀ ਅਦਰਕ ਤੇ ਹਰੀਆਂ ਮਿਰਚਾਂ, ਨਾਲ ਹੀ ਜੀਰੇ ਦਾ ਪਾਊਡਰ ਤੇ ਦਹੀਂ ਅਸੀਂ ਐਡ ਕਰ ਰਹੇ ਹਾਂ। ਦਹੀਂ ਨਾਲ ਸਵਾਦ ਜਿਹੜਾ ਹੈ ਬਹੁਤ ਜ਼ਿਆਦਾ ਚੰਗਾ ਲੱਗਦਾ ਹੈ ਤੇ ਇਸ ਵਾਸਤੇ ਐਡ ਕੀਤਾ ਹੈ। ਥੋੜ੍ਹਾ ਜਿਹਾ ਨਮਕ ਤੇ ਲਾਲ ਮਿਰਚਾਂ। ਤੇ ਹੁਣ ਅਸੀਂ ਕਾਫੀ ਸਾਰਾ ਧਨੀਆ ਪਾ ਦਾਂਗੇ, ਧਨੀਏ ਨਾਲ ਵੀ ਬਹੁਤ ਚੰਗਾ ਸਵਾਦ ਆਉਂਦਾ ਹੈ। ਤੇ ਹੁਣ ਅਸੀਂ ਐਡ ਕਰਾਂਗੇ ਬੇਸਨ ਅੱਧੀ ਕੌਲੀ ਤੋਂ ਕਮ ਐਡ ਕਰਨਾ ਹੈ। ਬਹੁਤ ਜ਼ਿਆਦਾ ਐਡ ਕਰੋਗੇ ਤਾਂ ਕੋਫਤੇ ਟਾਈਟ ਹੋ ਜਾਣਗੇ ਤੇ ਕੋਫਤੇ ਜਿਹੜੇ ਨਰਮ ਬਣਨ ਉਸ ਵਾਸਤੇ ਮੈਂ ਬੇਸਨ ਕਮ ਐਡ ਕਰਾਂਗੀ। ਬਸ ਇੰਨਾ ਐਡ ਕਰਨਾ ਹੈ ਕਿ ਇਹ ਬਾਈਂਡਿੰਗ ਹੋ ਜਾਏ ਇਹਦੀ ਤੇ ਚੰਗੇ ਤਰੀਕੇ ਨਾਲ ਕੋਫਤੇ ਬਣਨ ਲੱਗਣ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਜਰਾ ਜਿਹਾ ਹੱਥ ਵਿੱਚ ਲੈ ਕੇ ਵੇਖੋਗੇ ਜੇ ਕੋਫਤਾ ਬਣ ਰਿਹਾ ਹੈ ਤਾਂ ਤੁਸੀਂ ਬੇਸਨ ਐਡ ਕਰਨਾ ਬੰਦ ਕਰ ਦਿਓ, ਬਟ ਪੂਰੀ ਤਰੀਕੇ ਨਾਲ ਹਲੇ ਨਹੀਂ ਬਣ ਰਿਹਾ ਸੀ ਤੇ ਮੈਂ ਹੋਰ ਬੇਸਨ ਜਿਹੜਾ ਹੈ ਉਹ ਐਡ ਕੀਤਾ ਹੈ। ਤੇ ਇਹਨੂੰ ਚੈੱਕ ਕਰ ਲਾਂਗੇ। ਮਨਚੂਰੀਅਨ ਵਾਂਗ ਜਦ ਬੋਲਸ ਬਣਨ ਲੱਗ ਜਾਣ ਤਾਂ ਇਸ ਤਰੀਕੇ ਨਾਲ ਤੁਸੀਂ ਕੋਫਤੇ ਬਣਾ ਕੇ ਵੇਖ ਸਕਦੇ ਹੋ। ਤੇ ਇੱਥੇ ਕੋਫਤੇ ਜਿਹੜੇ ਨੇ ਉਹ ਈਜ਼ੀਲੀ ਬਾਈਂਡ ਹੋ ਰਹੇ ਨੇ। ਤੇ ਇੱਕ ਕੋਫਤਾ ਤੁਸੀਂ ਫਰਾਈ ਵੀ ਕਰਕੇ ਵੇਖ ਸਕਦੇ ਹੋ। ਜਦ ਤੁਸੀਂ ਫਰਾਈ ਕਰਕੇ ਵੇਖੋਗੇ ਜੇ ਕੋਫਤਾ ਨਹੀਂ ਟੁੱਟ ਰਿਹਾ ਤੇ ਇਸ ਦਾ ਮਤਲਬ ਕੋਫਤੇ ਬਿਲਕੁਲ ਪਰਫੈਕਟ ਬਣ ਰਹੇ ਨੇ। ਬਟ ਮੈਨੂੰ ਅੰਦਾਜ਼ਾ ਹੈ ਕਿਉਂਕਿ ਆਮ ਤੌਰ ਤੇ ਮੈਂ ਇਹ ਕੋਫਤੇ ਬਣਾਉਂਦੀ ਰਹਿੰਦੀ ਹਾਂ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਸਾਰੇ ਦੇ ਸਾਰੇ ਕੋਫਤੇ ਥੋੜ੍ਹੇ ਛੋਟੇ ਸਾਈਜ਼ ਦੇ ਹੀ ਕੋਫਤੇ ਬਣਾ ਰਹੀ ਹਾਂ, ਬਹੁਤ ਜ਼ਿਆਦਾ ਵੱਡੇ ਨਹੀਂ ਬਣਾਉਣੇ ਕਿਉਂਕਿ ਜਦ ਇਹ ਗ੍ਰੇਵੀ ਨੂੰ ਐਬਜ਼ੌਰਬ ਕਰਨਗੇ ਤਾਂ ਕੋਫਤਿਆਂ ਦਾ ਸਾਈਜ਼ ਵੀ ਵੱਧ ਜਾਂਦਾ ਹੈ। ਤੇ ਆਇਲ ਮੈਂ ਪਹਿਲਾਂ ਹੀ ਗਰਮ ਕਰ ਲਿਆ ਹੈ, ਮੀਡੀਅਮ ਫਲੇਮ 'ਤੇ ਗਰਮ ਕੀਤਾ ਹੈ, ਬਹੁਤ ਜ਼ਿਆਦਾ ਹਾਈ ਫਲੇਮ 'ਤੇ ਨਹੀਂ ਕੀਤਾ, ਨਹੀਂ ਤਾਂ ਕੋਫਤੇ ਜਿਹੜੇ ਅੰਦਰੋਂ ਕੱਚੇ ਰਹਿ ਜਾਂਦੇ ਨੇ। ਤਾਂ ਪਹਿਲਾਂ ਮੈਂ ਇੱਕ ਹੀ ਕੋਫਤਾ ਫਰਾਈ ਕਰਕੇ ਵੇਖ ਰਹੀ ਹਾਂ ਤੁਹਾਨੂੰ ਵਿਖਾਉਣ ਵਾਸਤੇ। ਤੇ ਇੱਥੇ ਕੋਫਤਾ ਬਿਲਕੁਲ ਨਹੀਂ ਟੁੱਟਿਆ ਤੇ ਇਸ ਵਾਸਤੇ ਮੈਂ ਸਾਰੇ ਦੇ ਸਾਰੇ ਕੋਫਤੇ ਮੀਡੀਅਮ ਫਲੇਮ 'ਤੇ ਗੋਲਡਨ ਕਲਰ ਆਉਣ ਤੱਕ ਫਰਾਈ ਕਰਾਂਗੀ। ਕੋਫਤੇ ਬਹੁਤ ਜ਼ਿਆਦਾ ਹਿਲਾਉਣ ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਬਹੁਤ ਜ਼ਿਆਦਾ ਚਮਚ ਲਾਓਗੇ ਤਾਂ ਕੋਫਤੇ ਟੁੱਟਣ ਦਾ ਡਰ ਰਹਿੰਦਾ ਹੈ ਕਿਉਂਕਿ ਅਸੀਂ ਬਹੁਤ ਜ਼ਿਆਦਾ ਬਾਈਂਡਿੰਗ ਜਿਹੜੀ ਹੈ ਨਹੀਂ ਐਡ ਕੀਤੀ। ਤੇ ਮੇਰੀ ਰਿਕੁਐਸਟ ਹੈ ਕੋਫਤਿਆਂ ਵਿੱਚ ਦਹੀਂ ਜ਼ਰੂਰ ਐਡ ਕਰਨਾ ਤੇ ਸਵਾਦ ਵੇਖਣਾ ਤੁਹਾਨੂੰ ਕਿੰਨਾ ਪਸੰਦ ਆਏਗਾ। ਤੇ ਇੱਥੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹੁਣ ਅਸੀਂ ਕੋਫਤੇ ਜਿਹੜੇ ਨੇ ਉਹ ਗੋਲਡਨ ਕਲਰ ਆਉਣ ਤੱਕ, ਇਸ ਤਰੀਕੇ ਦਾ ਕਲਰ ਚਾਹੀਦਾ ਹੈ ਸਾਨੂੰ ਸਾਰਿਆਂ ਕੋਫਤਿਆਂ 'ਤੇ। ਤੇ ਜਦ ਕੋਫਤਿਆਂ 'ਤੇ ਸਾਰਾ ਕਲਰ ਆ ਜਾਏਗਾ ਅਸੀਂ ਇਹਨਾਂ ਨੂੰ ਆਇਲ ਤੋਂ ਕੱਢ ਲਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਵਿਖ ਰਹੇ ਨੇ। ਤੇ ਤੁਸੀਂ ਸਨੈਕਸ ਵਾਂਗ ਵੀ ਇਹਨੂੰ ਸਰਵ ਕਰ ਸਕਦੇ ਹੋ, ਹਰੀ ਚਟਨੀ ਨਾਲ ਜਾਂ ਫਿਰ ਟੋਮੈਟੋ ਕੈਚਅਪ ਨਾਲ।
तो इस तरीके मैं सारे दे सारे कोफ्ते जिहड़े ने वो फ्राई करके रेडी कर लिते ने। तो बड़ी सोहनी खुशबू भी आ रही है कोफ्ते फ्राई करन वेले। तो हुण आपां तैयारी करांगे ग्रेवी दी। उस वास्ते मैं कढ़ाई ले लिती है, इहदे विच 2 वड्डे चम्मच जिन्ना ऑयल ऐड करांगे। घ्यो, ऑयल, बटर किसी भी चीज़ विच बना सकते हो तुसी। गरम करन तो बाद असी ऐड करांगे खड़े मसाले जिहड़े ने, ते जिहड़ियां इलाचियां ने मैं कुट के पाईयां ने ताकि स्वाद जिहड़ा है वो पूरी तरीके नाल आए ग्रेवी विच। अदरक ते लसन दा पेस्ट ऐड कर दांगे, इनू भी चंगी तरीके नाल भुन लांगे। इस तो बाद असी प्याज का पेस्ट ऐड करांगे। प्याज जिहड़े ने वो मैं बहुत ज़्यादा बरीक नहीं पीसे, इस तरीके नाल बिल्कुल गोल्डन कलर आण देवांगे। इनू फ्राई करन विच लगभग 5 मिनट का टाइम लगता है। तो हुण असी ऐड कर देंगे लाल मिर्च का पाउडर, हल्दी पाउडर, जीरे का पाउडर ते धनिया पाउडर, नाल ही नमक भी ऐड कर देंगे। तो इनू चंगी तरीके नाल भुनांगे मसालियां नू, ताकि मसालियां दा कच्चापन जिहड़ा है वो चला जाए। हरी मिर्च भी पाती है मैं 1-2, इहदे नाल स्वाद बहुत ज़्यादा वध जाता है। तो तुसी अपने टेस्ट के अकॉर्डिंगली मिर्चां जिहड़ियां ने ऐड कर सकते हो। तो हुण ऐड करांगे फ्रैश दही। खट्टी दही नहीं होनी चाहिए, बिल्कुल ताज़ी दही लैनी है। तो 2 वड्डे चम्मच मैं दही ऐड की है, इनू भी चंगी तरीके नाल भुन लांगे। बहुत ज़्यादा दही ऐड करन नाल ग्रेवी जिहड़ी है खट्टी हो जाती है, तो इस करके 2 ही चम्मच ऐड किए ने मैं दही दे। तो हुण आपां ऐड करांगे टमाटर का पेस्ट, इनू भी चंगी तरीके नाल भुनना है। ध्यान रखना कि जद इनू भुनांगे तो मीडियम फ्लेम पर भुनना, जिहदे नाल मसालियां दी खुशबू जिहड़ी है वो बनी रहती है। तो जद इह साइड तो तेल छड्ड दे तो इहदे विच ऐड कर देंगे बिल्कुल ताज़ी मटर। जे ताज़ी ना होए तो तुसी बॉयल्ड या फ्रोजन मटर भी यूज़ कर सकते हो, मसाले विच ही पक जाती है अजकल दी जिहड़ी मिठी मटर है। तो इस तरीके नाल असी मसाले विच 2-3 मिनट वाले मटर भी भुन लांगे। तो मटर भुनन तो बाद असी 2-3 मिनट वास्ते गैस का फ्लेम बिल्कुल लो करके छड्ड देंगे, ताकि मटर जिहड़ी है पूरी तरीके नाल कुक हो जाए। तो ऑयल जिहड़ा मसाला छड्ड दे। तो इत्थे मसाला जिहड़ा है ऑयल छड्ड चुकिया है। तो हुण असी इहनू भुन के इहदे विच वाटर ऐड करांगे, यानी कि पानी पावांगे। पानी जिहड़ा है मैं 1 वड्डी कौली जिन्ना पानी ऐड किया, बहुत ज़्यादा नहीं पाया। बहुत ज़्यादा पाने नाल ग्रेवी जिहड़ी है बहुत पतली हो जाती है। तो मैनू मसाला थोड़ा गाढ़ा लग रहा सी, तो अद्धी कौली पानी होर ऐड कर दिता है। तो 1.5 कप जिन्ना पानी पाया मैं। तो इनू एक बॉयल आण देवांगे। चंगी तरीके नाल बॉयल आने तो बाद असी कोफ्ते ऐड करांगे। कोफ्ते बहुत देर तक कुक नहीं करने ग्रेवी विच, नहीं तो कोफ्ते जिहड़े ने बहुत ज़्यादा सॉफ्ट हो जाएंगे। तुहानू मैं सलाह देवांगी कि जब तुसी सर्व करने होण तां ही तुसी इन्हां नू ऐड करना। तो इत्थे तुसी वेख सकते हो मैं कोफ्ते ऐड करन तो बाद जस्ट 1 बॉयल ला रही हाँ, उस तो ज़्यादा नहीं लावांगी। तो इत्थे 1 बॉयल आ चुका है कवर करके। तो 2 मिनट वास्ते ही कुक किया, मैं बहुत ज़्यादा कुक नहीं किया। तो तुसी भी ध्यान रखना 2 मिनट कुक करन तो बाद तुसी इहनू सर्व कर सकते हो। जे तुसी बाद सर्व करने ने तो कोफ्ते अलग रखो, तो ग्रेवी नू रेडी करके अलग रख लो। तो सर्व करन वेले इहनू कोफ्तियां नू ग्रेवी विच पा के एक वधिया जिहा बॉयल ला के तुसी कोफ्ते जिहड़े ने वो ऐड कर दो। तो ऐसे इत्थे तुसी वेख सकते हो ग्रेवी कितनी सोहनी दिस रही है। तो मटर कोफ्ते भी देख सकते हो, कोफ्ते फुल गए ने, ग्रेवी एब्जॉर्ब कर लेते। मैं एक कोफ्ता तुहानू जिहड़ा है कट करके भी विखावांगी। तो हुण असी इनू हरे धनिए नाल गार्निश कर लांगे। इहदे विच कसूरी मेथी भी बड़ी चंगी लगती है, जे तुसी चाहो तो तुसी कसूरी मेथी भी ऐड कर सकते हो। तो इत्थे ग्रेवी ते कोफ्ते किन्ने सोहणे दिस रहे ने। चावलां नाल सर्व करो या फिर नान, चपाती, मक्की दी रोटी, किसी भी तरीके नाल बहुत चंगे लगते हैं। तो हुण असी इहनू सर्व कर लांगे। तुसी वेख सकते हो बिल्कुल रेस्टोरेंट तो भी वधिया दिस रहे हैं। तो हुण एक कोफ्ता मैं तुहानू कट के विखानी हाँ। यह वेखो ग्रेवी ते कोफ्ता बिल्कुल नरम सॉफ्ट मुलायम कोफ्ते बने ने। तो तुसी वेख सकते हो, यह वेखो कोफ्ता अंदरों किहो जिहा है। तो तुसी भी ट्राई करना, तो मैनू जरूर दसना कि तुहानू ये रेसिपी किहो जी लगी। चैनल नू सपोर्ट करने लई तुहाडा बहुत बहुत शुक्रिया। सबसक्राइब करो, लाइक करो तो शेयर करो।